हाँ जी भाई वेलकम जी, की हाल चाल जी। तो लो जी आ गए आप एक होर न्यू ब्लॉग लैके। तो अज का ब्लॉग जोड़ा ये मतलब ट्रैकिंग ब्लॉग नहीं है, ये आप थंबनेल च देख लिया होना किहड़ा ब्लॉग आ। तो आप भी एक्साइटेड आ पूरे। तो हले वैसे अपने को आया नहीं है वो चीज़। तो आप ट्रक के अंदर चलते हैं गलबात अंदर जाके। तो हाँ जी भाई गल इदा कि आप लोड तो ट्रिप तो जोड़ा तुम पिछला ब्लॉग देखा वो आप खाली करके रियाद तो ते वापस आ गए दुबई। तो हुणे अज ही आए आप, अज लोड है नहीं गा, कहिंदे कि लोड नहीं है गा घर चल जाओ। तो हुण आप घर आ गए हैगे। अपना जिहड़ा यूनिट आ इहनू यूनिट ही कहिंदे, इहनू ट्रक नूं जिहड़ा कल्ला मतलब कि अगे वाला हुंदा हिस्सा उहनू यूनिट कह दिंदे आ। उह लै के ते आप आ गए घर। तो घर अपना आह रूम जिदा आह कैंप आ, अपना कैंप वो थोड़ा अगे जा गए आह साइड ते। तो लागे जगह लभ गई, वैसे ज़्यादातर जगह नहीं लभदी क्योंकि इस टाइम जगह तां लभ गई कि इत्थे मतलब इस टाइम जिहड़ा गए होंगे सारी कम्मा कारा ते आपो अपने जिन्ने भी ट्रक होंगे जां बसां होंदियां जो भी आ वो गई होंदियां। फिर जिन्हों जिथे जगह लभदी उत्थे ला लैंदा पार्किंग। पार्किंग मतलब लभनी औखी इत्थे घरां लागे मतलब। तो चलो इस टाइम लभ जांदी आ पर शामां नूं नहीं लभदी। तो सो हुण आपां अज घरे कपड़े कुपड़े धोवांगे, कपड़े कुपड़े धो गए तो रैडी हो जाएंगे कल नूं फिर ट्रिप ते जाण वास्ते। तो बाकी ये आ कि जिहड़ा मोबाइल आ वो मैं ऑर्डर किया सीगा ते हले तक आया नहीं है। हले टाइम वैसे 2 बज गए मतलब दोपहर के 2 बज गए, हले तक नहीं आया। देखो अज का उन्हें कहा कि अज आजूगा डिलीवर हो जूगा तुहाडे कोल, ते हले तक नहीं आया। चलो देखते हैं कदों तक आउंदा। ते पूरा एक्साइटेड आप देखने लई कि जल्दी जल्दी आ जाए हुण, ते क्योंकि पहला जिहड़ा बहुत औखा होया पिया काम। तुहानू मैं अपना मोबाइल विखाउंदा पहला उहदा जिहड़ा हालत आ ना बहुत मंदी होई पई जदी आह देख सकदे तुसीं। इहदी विचारे की हालत देखो की बनिया पिया है, टुटा पिया पूरा इधरों इधरों स्क्रीन इहदी तां ओह निकली पई आ। ते मतलब टाइम पास ही कर लिया सीगा इहदे नाल, बहुत औखा मतलब कि जिदा उदा तो चलो चली जाता जो वीडियो वीडियो शूट कर मतलब वीडियो एडिट करनी या कुछ करना तो गर्म बहुत ज़्यादा होंदा, हीट बहुत ज़्यादा हो जाता सीगा। इहदा करके फिर नवा लै ही लिया, आप चक ही दिता मतलब कि पैसे लाते। तो हुण देखते हैं जो आऊगा अपने कोल तो फिर चला के देखांगे कि किदा का की हिसाब किताब का किदा का वधिया जां ठीक आ जो भी आ देखांगे। पैसे काफ़ी लाते आप, चलो कोई ना मिलते आप तुहानू जदों आउंदा वा फिर आप करते गलबात। उन्ना चिर आप कपड़े कुपड़े अपने धो लीए जो ट्रिप तो आए होंगे, फिर घर आके धो लईए सारे एक ही बारी। फिर हफ्ता लंघ जाता, फिर हफ्ते बाद आके फिर धो लाँगे। तो चलो मैं उन्ना चिर अपना काम कार कर ला थोड़ा बहुत, फिर मिलते हैं तुहानू उन्ना चिर वेट करते हैं कदों तक आता। तो चलो मिलते हैं। लो जी ये है सामने अपना कैंप, तो चलते हैं ये अंदर लागे अपना दा। तो लो भाई आ है मशीन जिन्हें आप धोवे कपड़े, कपड़े पाते मैं मशीन चुनू करते हैं बंद। तो फ्री नहीं चलती है, इस पैसे पाने पेंदे आ पवेंगे 2 दिरहम ये 2 दिरहम पै गए। हम देखो मिनट किन्ने लगने, इतने इतने लिखा 40 लिखा वा इतने पर 45 लगने मैं लगता 40 मिनट घूमूगी धोगी आप सारा कुछ ये पा दें। सर्फ भी आप ही पानी पीती सारा कुछ मतलब कि इन्हें बस घुमा के पानी क्ढना बच्चों की इन्ने काम के पैसे देगी 2 रुपये अपने को, कपड़े भी अपने हैं तो सर्फ भी अपनी है। सर्फ पा दें ये अपना कैंप ही है जी। आ देखो कैंप की उपर बिल्डिंग सारे रूम, ये बैक साइड पर ये मशीन लगियां जिन्हें जिन्हें कपड़े धोने अपने पा के धो सकता। बाकी ये भी किसी कंपनी ने लाइया मतलब कितनी मशीन लाइया किसी कंपनी ने, उन्होंने प्रॉफिट होंदा ये कि वो पैसे जिदा आप 2 रुपये 2 दिरहम पाते हैं इधर वो जिन्याने पाने उन्होंने प्रॉफिट हो ही जाना ये। तो वधिया अपने वास्ते भी सौखा कि आप प्रॉब्लम नहीं आती इस आप पा गए हूँ आप बवेंगे रूम से जाके जो अपने 40 मिनट हो जाएंगे फिर आ गए फिर इन्हों कर लाँगे बहर। तो सुख भी जाने वैसे थोड़े सुख सुका नहीं इन्ने वैसे सुका दी थोड़े भी पर फिर इन्होंने थोड़ा टाइम धुप्पे पा देंगे तो सुख जाने वधिया। तो चलो हम चलते हैं रूम च करते जाके रेस्टा।
ਅਤੇ ਇਹ ਹੈਗੀ ਲਿਫਟ, ਲਿਫਟ 'ਚ ਚੱਲਾਂਗੇ ਆਪਾਂ ਚੌਥੇ ਫਲੋਰ 'ਤੇ, ਚਾਰ ਫਲੋਰ ਆ ਅਤੇ ਆਪਣਾ ਲਾਸਟ ਵਾਲਾ ਫਲੋਰ ਹੀ ਆ, ਚੌਥੇ ਫਲੋਰ 'ਤੇ ਰਹੀਦਾ ਆਪਾਂ, ਅਤੇ ਲਿਫਟ ਵੀ ਹੈਗੀ, ਪੌੜੀਆਂ ਵੀ ਹੈਗੀਆਂ, ਆਪਾਂ ਲਿਫਟ ਵਾਲੀ ਚੱਲਾਂਗੇ। ਖੁੱਲ੍ਹ ਗਈ, ਅੰਦਰ ਕੋਈ ਵੀ ਨਹੀਂ ਹੈਗਾ, ਚਾਰ ਲੱਗਦਾ। ਲੋ ਜੀ ਬਾਈ, ਆ ਗਏ ਆਪਾਂ ਉੱਪਰ ਚੌਥੇ ਫਲੋਰ 'ਤੇ, ਥੱਲੇ ਦੇਖ ਸਕਦੇ ਨੇ ਉਹ ਆਪਣਾ ਟਰੱਕ ਲੱਗਾ ਇੱਥੇ ਸਾਹਮਣੇ, ਆਹ ਵਾਲਾ ਆਹ ਵੀ ਲੱਗਾ, ਅਤੇ ਇੱਧਰ ਵੀ ਲੱਗੇ ਟਰੱਕ ਕਾਫੀ, ਅਤੇ ਬਾਕੀ ਇੱਦਾਂ ਦੇ ਹੁੰਦੇ ਆ ਰੂਮ, ਮਤਲਬ ਰੂਮ ਵੀ ਠੀਕ ਠਾਕ ਜਿਹੇ ਹੁੰਦੇ ਰੂਮ, ਆਪਾਂ ਚੱਲਦੇ ਅੰਦਰ ਰੂਮ ਦੇ, ਰੂਮ ਪਰ ਰੂਮ ਦੀ ਅੰਦਰੋਂ ਹਾਲਤ ਜਿਹੜੀ ਕੱਪੜੇ ਕੱਪੜੇ ਖਿਲਦੇ ਹੁੰਦੇ ਆ, ਉਹਦਾ ਕਰਕੇ ਫਿਰ ਨਹੀਂ ਦਿਖਾਉਂਦਾ ਮੈਂ, ਵੈਸੇ ਰੂਮ ਦਿਖਾ ਸਕਦਾ ਮੈਂ, ਕੋਈ ਚੱਕਰ ਨਹੀਂ ਐਡਾ। ਚਲੋ ਚੱਲਦੇ ਹਾਂ ਆਪਾਂ ਫਿਰ ਰੂਮ 'ਚ, ਅਤੇ ਰੂਮ ਹੀ ਦਿਖਾਉਂਦੇ ਤੁਹਾਨੂੰ, ਜ਼ਿਆਦਾ ਨਹੀਂ ਦਿਖਾਉਣਾ, ਮਾੜਾ ਜਿਹਾ ਥੋੜ੍ਹਾ ਜਿਹਾ ਦਿਖਾ ਦਿੰਦੇ ਹਾਂ। ਮਤਲਬ ਕਿ ਇੱਕ ਰੂਮ ਵਿੱਚ ਜਿੱਦਾਂ ਅਸੀਂ ਚਾਰ ਜਣੇ ਰਹਿੰਦੇ ਹਾਂ, ਚਾਰ ਨਹੀਂ ਪੰਜ ਪੰਜ ਜਣੇ, ਪੰਜ ਛੇ ਜਣੇ ਰਹਿੰਦੇ ਹਾਂ, ਮਤਲਬ ਛੇ ਜਣੇ ਰਹਿਣਾ ਤਾਂ ਹੁੰਦਾ ਨਹੀਂ ਰੂਮ 'ਚ, ਜਿੱਦਾਂ ਹੁਣ ਸਾਰੇ ਜਣੇ ਹੀ ਟ੍ਰਿਪ 'ਤੇ ਆ, ਮੈਂ ਇਕੱਲਾ ਹੀ ਹਾਂ ਰੂਮ 'ਚ, ਅਤੇ ਬਾਕੀ ਜਿੱਦਾਂ ਇਹ ਸਾਰਾ ਕੈਂਪ, ਜਿੰਨਾ ਵੀ ਇਹ ਜਿੰਨੇ ਵੀ ਰੂਮ ਆ ਇੱਥੇ, ਸਾਰਾ ਕੈਂਪ ਆ ਜਿੰਨਾ ਮੈਂ ਚੌਥੇ ਫਲੋਰ 'ਤੇ ਆ, ਇਹ ਸਾਰਾ ਸਾਡੀ ਕੰਪਨੀ ਦਾ ਹੀ ਆ, ਇਹਦੇ ਵਿੱਚ ਸਾਰੇ ਹੀ ਸਾਡੀ ਕੰਪਨੀ ਦੇ ਬੰਦੇ ਰਹਿੰਦੇ ਆ, ਜਿੱਦਾਂ ਕੋਈ ਡਰਾਈਵਰ ਆ, ਕੁਝ ਆਫਿਸ ਵਾਲੇ ਆ, ਕੁਝ ਮਕੈਨਿਕ ਆ ਇੱਥੇ ਰਹਿੰਦਾ, ਅਤੇ ਕਾਫੀ ਬੰਦੇ ਆ, ਉਹਦਾ ਕਰਕੇ ਫਿਰ ਫੁੱਲ ਹੀ ਭਰਿਆ ਹੀ ਆ, ਮਤਲਬ ਥੋੜ੍ਹਾ ਖਾਲੀ ਵੀ ਆ, ਭਰਿਆ ਵੀ ਆ, ਸਹੀ ਆ, ਸਾਰਾ ਆਪਣੀ ਕੰਪਨੀ ਦਾ ਹੀ ਆ ਜੀ। ਅਤੇ ਚਲੋ ਆਹ ਦੇਖ ਸਕਦੇ ਹੋ ਤੁਸੀਂ, ਇੱਧਰ ਇੱਧਰ ਵੀ ਰੂਮ ਹੁੰਦੇ ਆ, ਅਤੇ ਇੱਧਰ ਵੀ ਰੂਮ, ਦੋਵੇਂ ਸਾਈਡ ਦੀ ਰੂਮ ਹੀ ਰੂਮ, ਅਤੇ ਆਪਣਾ ਰੂਮ ਹੈਗਾ, ਇਹ ਨਹੀਂ ਆਪਣਾ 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 ਰੂਮ ਹੈਗਾ ਜੀ 409। ਆਹ ਦੇਖੋ ਰੂਮ ਅੰਦਰੋਂ, ਇੱਦਾਂ ਦਾ ਰੂਮ ਹੁੰਦਾ, ਇਹਦੇ ਵਿੱਚ ਚਾਰ ਪੰਜ ਜਣੇ ਰਹਿੰਦੇ, ਅਤੇ ਬਾਕੀ ਬਾਕੀ ਸਾਰਾ ਕੁਝ ਮਤਲਬ ਬਾਹਰ ਹੁੰਦਾ ਵਾ, ਜਿੱਦਾਂ ਰਸੋਈ ਹੋ ਗਈ ਜਾਂ ਜਿੱਦਾਂ ਵੀ ਮਤਲਬ ਬਾਥਰੂਮ, ਸਾਰਾ ਕੁਝ ਅਲੱਗ ਅਲੱਗ ਹੁੰਦਾ, ਜਿੱਦਾਂ ਬਾਥਰੂਮ ਦੀ ਸਾਈਡ 'ਤੇ ਆ, ਇਹ ਬਸ ਇਕੱਲਾ ਰੂਮ ਹੀ ਆ ਜਿੱਥੇ ਆਪਾਂ ਸੌਣਾ ਵਾ ਰਹਿਣਾ ਵਾ ਬਸ, ਅਤੇ ਰੂਮ 'ਚ ਵੈਸੇ ਘੱਟ ਹੀ ਰਹੀਦਾ, ਜਿੱਦਾਂ ਹੁਣ ਮੈਂ ਅੱਜ ਆਇਆ ਕੱਲ੍ਹ ਨੂੰ ਫਿਰ ਚੱਲ ਜਾਣਾ, ਮਹੀਨੇ 'ਚ ਮਤਲਬ ਦੋ ਚਾਰ ਦਿਨ ਹੀ ਰਹੀਦਾ ਰੂਮ 'ਚ, ਘੱਟ ਹੀ ਰਹੀਦਾ ਰੂਮ 'ਚ। ਅਤੇ ਚਲੋ ਮਿਲਦੇ ਹਾਂ ਤੁਹਾਨੂੰ, ਆਪਾਂ ਵੇਟ ਕਰਦੇ ਹਾਂ ਜਦੋਂ ਆਊਗਾ ਫਿਰ ਮਿਲਾਂਗੇ ਤੁਹਾਨੂੰ। ਅਤੇ ਹਾਂਜੀ ਬਾਈ, ਲਓ ਜੀ ਹੁਣ ਕਾਲ ਆਈ ਉਹਦੀ, ਟਾਈਮ ਜਿਹੜਾ 5:30 ਹੋ ਗਏ ਆ, ਅਤੇ ਹੁਣ ਆਪਾਂ ਨੂੰ ਕਾਲ ਆ ਗਈ ਕਿ ਤੁਹਾਡੀ ਜਿਹੜੀ ਡਿਲੀਵਰੀ ਆ ਉਹ 10-15 ਮਿੰਟਾਂ ਤੱਕ ਆਜੂਗਾ, ਹੁਣੇ ਉਹ ਹੁਣੇ ਕਾਲ ਆਈ ਅਜੇ, ਅਤੇ ਮੈਂ ਕਿਹਾ ਚਲੋ ਆਜੋ ਵੇਟ ਕਰਦੇ ਹਾਂ, ਮੈਂ ਰੈਡੀ ਹਾਂ ਅਤੇ ਆਜੋ, ਕਿਉਂਕਿ ਸਾਡੀ ਕੰਪਨੀ ਦੇ 2 ਕੈਂਪ ਸੀਗੇ, ਉਹ ਪਹਿਲਾਂ ਮੈਨੂੰ ਲੱਗਦਾ 2 ਕੈਂਪ ਚਲ ਗਿਆ, ਉੱਥੋਂ ਦੀ ਲੋਕੇਸ਼ਨ ਲਾ ਗਏ ਉੱਧਰ ਚਲ ਗਿਆ, ਹੁਣ ਕਹਿੰਦਾ ਮੈਂ ਇੱਧਰ ਆਉਣਾ ਵਾਪਸ 10-15 ਮਿੰਟਾਂ ਤੱਕ, ਚਲੋ ਆਜੋ ਫਿਰ ਜਲਦੀ, ਹਨੇਰਾ ਵੀ ਹੋਣ ਵਾਲਾ, ਆਹ ਦੇਖੋ ਕੀ ਲੱਗਾ ਮਸ਼ੀਨ, ਇਹ ਆਪਣੇ ਕੈਂਪਰੋਂ ਵੀ ਉੱਚੀ ਹੋਈ ਫਿਰਦੀ ਮਸ਼ੀਨ, ਇਹ ਹੈਗੀ ਆ ਜੀ ਲੈਂਟਰ ਪਾਉਣ ਵਾਲੀ ਮਸ਼ੀਨ, ਮਤਲਬ ਕਿ ਜਿਹਦੇ ਨਾਲ ਜਿੱਦਾਂ ਕੌਂਕਰੀਟ ਜਿਹੜਾ ਉਹ ਦੂਰ ਤੱਕ ਪਹੁੰਚਾਉਣਾ ਹੁੰਦਾ, ਉਹ ਇਹ ਮਸ਼ੀਨ ਦੀ ਰਾਹੀਂ ਪੈਪ ਲੱਗਾ, ਇਹ ਮਸ਼ੀਨ ਪੈਪ ਦੇ ਨਾਲ ਜਿੱਥੋਂ ਤੱਕ ਮਰਜ਼ੀ ਹੈ ਜਿਹੜਾ ਕੌਂਕਰੀਟ ਆ ਉਹ ਪਹੁੰਚਾ ਦਿੰਦੇ ਆ, ਅਤੇ ਇੱਧਰ ਨਵਾਂ ਕੈਂਪ ਬਣ ਲਿਆ ਆਪਣੇ ਲਾਗੇ, ਉਹਦਾ ਕਰਕੇ ਇਹ ਮਸ਼ੀਨ ਲੱਗੀ ਇੱਥੇ, ਬਾਕੀ ਚਲੋ ਵੇਟ ਕਰਦੇ ਹਾਂ ਕਦੋਂ ਤੱਕ ਆਉਂਦਾ ਫਿਰ। ਅਤੇ ਲਓ ਬਾਈ ਆ ਗਿਆ ਪਾਰਸਲ ਆਪਣਾ, ਝੱਟ ਲਿਆਂਦਾ ਆਪਣਾ, ਪੈਸੇ ਦੇ ਦਿੱਤੇ ਆ ਕਾਫੀ ਬਹੁਤ ਜ਼ਿਆਦਾ, ਹੁਣ ਇਹਨੂੰ ਖੋਲ੍ਹ ਕੇ ਦੇਖਦੇ ਅੰਦਰ ਜਾ ਕੇ ਕੀ ਬਣਦਾ ਇਹਦੇ 'ਚੋਂ ਕੀ ਨਿਕਲਦਾ, ਅਤੇ ਵੈਸੇ ਤਾਂ ਚਲੋ ਵਧੀਆ ਨਿਕਲੂਗਾ, ਹਾਲੇ ਤੱਕ ਤਾਂ ਪੈ ਗਈ ਆ ਡੱਬਾ, ਬਾਅਦ 'ਚ ਦੇਖਦੇ ਹਾਂ ਕੀ ਬਣਦਾ। ਚਲੋ ਪਹੁੰਚ ਗਿਆ ਵਾ ਉੱਪਰ, ਆ ਜਾਓ ਇਹ ਲਓ ਜੀ ਬਾਈ, ਖੋਲ੍ਹਦੇ ਆਉਣਾ ਆਪਾਂ ਇਹਨੂੰ, ਅਤੇ ਲੈ ਕੇ ਰੱਬ ਦਾ ਨਾਂ, ਵੈਸੇ ਤਾਂ ਸਹੀ ਹੁੰਦੀ ਚੀਜ਼, ਬਾਕੀ ਕੋਈ ਕਹਿ ਨਹੀਂ ਸਕਦੇ, ਕੋਈ ਪਤਾ ਨਹੀਂ ਹੁੰਦਾ ਇਹਨਾਂ ਵਿੱਚ, ਖਾਲੀ ਡੱਬਾ ਭੇਜਿਆ ਹੋਵੇ ਉਹਨਾਂ ਨੇ, ਪਰ ਨਹੀਂ ਭੇਜਦੇ ਬਾਈ ਖਾਲੀ, ਆਪਾਂ ਵੀਡੀਓ ਇਸੇ ਕਰਕੇ ਬਣਾਉਂਦੇ ਕਿ ਆਹ ਤੁਹਾਡੇ ਸਾਹਮਣੇ ਸੀਟ ਕੱਢੀ ਆ, ਇਹ ਕੱਲ੍ਹ ਨੂੰ ਕੁਝ ਹੋ ਹੀ ਜਾਵੇ ਅਤੇ ਆਪਾਂ ਸ਼ਿਕਾਇਤ ਕਰ ਸਕਦੇ ਜਿਹਨੂੰ ਕਹਿ ਦਿੰਦੇ, ਓਹੋ ਨਿਕਲਿਆ ਬਾਈ ਆ ਜੀ, ਇਹਦੇ ਕਵਰ 'ਤੇ ਆਹ ਦੂਜੀਆਂ ਚੀਜ਼ਾਂ ਹੈਗੀਆਂ, ਆਹ ਇਹਦਾ ਚਾਰਜਰ ਆ ਛੋਟਾ ਜਿਹਾ, ਅਤੇ ਆਹ ਜੇ ਆਪਣਾ ਫੋਨ ਦੇਖੋ ਜਰਾ, ਵਾਹਵਾ ਪੈਸੇ ਲਵਾਦਾ ਇਹਨੇ 1,00,000, ਅਤੇ ਹੁਣ ਇਹਦੀ ਓਪਨਿੰਗ ਕਰਦੇ ਹਾਂ, ਅਤੇ ਚਲੋ ਫਿਰ ਆ ਜਾਓ, ਇਹ ਆਹ ਗੱਤੇ ਵੀ ਪੁੱਟਦੇ ਪਹਿਲਾਂ, ਆ ਜੀ ਇੱਕ, ਅਤੇ ਮਾੜੀ ਮੇਰੀ
ਵਧਾਈਆਂ ਚਲਾ ਚਲੋ ਕੇ ਦੇਖਾਂਗੇ ਕਿ ਕਿੱਦਾਂ ਦਾ ਚੱਲਦਾ ਤੇ ਫਿਰ ਤੁਹਾਨੂੰ ਅਗਲੇ ਵਲੌਗਾਂ ਵਿੱਚ ਆਪਾਂ ਦੱਸਾਂਗੇ। ਤੇ ਇਹਦਾ ਪ੍ਰਾਈਜ਼ ਜਿਹੜਾ ਉਹ ਦੱਸ ਦਿੰਦਾ ਮੈਂ, ਪ੍ਰਾਈਜ਼ ਜਿੱਦਾਂ 5500 ਰੁਪਈਆ ਆਪਾਂ ਨੂੰ ਲੱਗ ਗਿਆ ਟੋਟਲ, ਜਿੱਦਾਂ ਚਾਰਜਰ ਨਹੀਂ ਮਿਲਦਾ ਇਹਦੇ ਨਾਲ, ਉਹ ਲੈਣਾ ਪਿਆ ਐਕਸਟਰਾ, ਅਤੇ ਉਹਦਾ ਕਰਕੇ ਫਿਰ ਥੋੜ੍ਹਾ ਪੈਸੇ ਵੱਧ ਲੱਗ ਗਏ, 5500 ਲੱਗ ਗਿਆ। ਅਤੇ ਬਾਕੀ ਹਿਸਾਬ ਲਾ ਲਿਓ ਤੁਸੀਂ ਇੰਡੀਆ ਦਾ ਕਿੰਨਾ ਬਣਦਾ ਵਾ ਮੀਆਂ ਦੇ ਹਿਸਾਬ ਨਾਲ, ਅਤੇ ਇੰਨੇ ਪੈਸੇ ਲੱਗ ਗਏ ਜੇ। ਅਤੇ ਹੁਣ ਇਹਨੂੰ ਆਪਾਂ ਚਲਾ ਚਲੋ ਕੇ ਵੇਖਾਂਗੇ ਕਿ ਕਿੱਦਾਂ ਦਾ ਹੈ। ਲੁੱਕ ਤਾਂ ਬਹੁਤ ਵਧੀਆ ਇਹਦੀ, ਮਤਲਬ ਘੈਂਟ ਆ ਪੂਰਾ ਆਈਫੋਨ। ਅਤੇ ਚਲੋ ਮਿਲਦੇ ਹਾਂ ਫਿਰ ਤੁਹਾਨੂੰ ਆਪਾਂ ਇਹਨੂੰ ਇੱਕ ਵਾਰੀ ਚੱਕ ਚੁੱਕ ਕਰਕੇ।